ਅੱਜਕੱਲ ਜੋ ਬਿਮਾਰੀ ਚੱਲ ਰਹੀ ਹੈ, ਜੋ ਮਹਾਮਾਰੀ ਚੱਲ ਰਹੀ ਹੈ, ਇਹਦੇ ਬਾਰੇ ਮਹਾਮਾਰੀ ਤੋਂ ਜ਼ਿਆਦਾ ਸੋਸ਼ਲ ਮੀਡੀਆ 'ਤੇ ਦੁਸ਼ ਪ੍ਰਚਾਰ ਬਹੁਤ ਜ਼ਿਆਦਾ ਹੋ ਰਿਹਾ। ਕੋਈ ਕਹਿ ਰਿਹਾ ਹੈ ਅਖਬਾਰ ਨਾ ਪੜ੍ਹੋ, ਇਹਦੇ ਨਾਲ ਇਹ ਬਿਮਾਰੀ ਫੈਲ ਜਾਏਗੀ। ਕੋਈ ਕਹਿ ਰਿਹਾ ਬਾਲਕੋਨੀ 'ਚ ਨਾ ਖੜ੍ਹੇ ਹੋਵੋ, ਇਹਦੇ ਨਾਲ ਫੈਲ ਜਾਏਗੀ। ਕੋਈ ਕਹਿੰਦਾ ਕਿ ਕੱਪੜੇ ਪੂਰੀ ਪਾਓ, ਉਹਦੇ ਨਾਲ ਫੈਲ ਜਾਏਗਾ। ਮਤਲਬ ਕਿ ਜਿਹੜੀ ਅਥੈਂਟਿਕ ਜਾਣਕਾਰੀ ਹੈ ਉਹ ਵੀਰਾਂ ਤੱਕ ਨਹੀਂ ਪਹੁੰਚ ਰਹੀ। ਮੈਂ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਤੁਹਾਡੇ ਤੱਕ ਅਥੈਂਟਿਕ ਜਾਣਕਾਰੀ ਲੈ ਕੇ ਆਇਆ। ਇਹਦੀ ਸੱਚਾਈ ਕੀ ਹੈ ਇਹ ਤੁਸੀਂ ਦੇਖ ਸਕਦੇ ਹੋ। ਮਿਨਿਸਟਰੀ ਆਫ ਸਾਇੰਸ ਐਂਡ ਟੈਕਨੋਲੋਜੀ, ਇਹ 1 ਅਪ੍ਰੈਲ 2020 ਨੂੰ ਇਹਨਾਂ ਨੇ ਪਾਇਆ। ਇਹ ਗੌਰਮੈਂਟ ਦੀ ਸਾਈਟ ਹੈਗੀ ਹੈ pib.gov.in, ਜਿੱਥੋਂ ਮੈਂ ਤੁਹਾਨੂੰ ਇਹ ਲੈ ਕੇ ਦੱਸ ਰਿਹਾ। ਮੈਂ ਇਸਦਾ ਪੰਜਾਬੀ ਅਨੁਵਾਦ ਜੋ ਹੈ ਉਹ ਤੁਹਾਨੂੰ ਦਿਖਾਵਾਂਗਾ। ਦੋਸਤੋ, ਗੱਲ ਕੀ ਹੈ, ਸਭ ਤੋਂ ਪਹਿਲਾਂ ਤਾਂ ਇੱਕ ਚੀਜ਼ ਤੁਸੀਂ ਜਾਣ ਲਓ ਕਿ ਸਾਡੇ ਇੱਥੇ ਅਸੀਂ ਇਹ ਸੋਚਦੇ ਹਾਂ ਕਿ ਚੱਲ ਕੋਈ ਨਹੀਂ ਯਾਰ, ਪਿੰਡ ਦੇ ਮੁੰਡੇ ਜਾਂਦੇ, ਮੈਨੂੰ ਕੀ ਹੈ, ਮੇਰਾ ਘਰ ਤਾਂ ਦੂਜੇ ਪਾਸੇ ਹੈਗੇ, ਉਹ ਪਰਲੇ ਪਾਸੇ ਵਾਲੇ ਭੱਜੇ ਫਿਰਨ ਅਤੇ ਕੀ ਹੈ, ਖੇਡੀ ਜਾਂਦੇ ਆਪਾਂ ਨੂੰ ਕੀ ਇਹਨਾਂ ਨਾਲ ਕੀ ਲੈਣਾ ਆਪਾਂ, ਜਾਂ ਬਾਹਰੋਂ ਸੇਵਾਦਾਰ ਆਏ ਆ ਪਿੰਡ 'ਚ ਸੇਵਾ ਕਰਨ ਵਾਸਤੇ। ਤਾਂ ਉਸ ਟਾਈਮ 'ਤੇ ਮੈਂ ਇੱਕ ਚੀਜ਼ ਧਿਆਨ 'ਚ ਰੱਖ ਲਓ, ਜੇ ਪਿੰਡ 'ਚ ਇੱਕ ਵੀ ਪੋਜ਼ੀਟਿਵ ਕੇਸ ਆ ਗਿਆ, ਪੂਰਾ ਪਿੰਡ ਜਿਹੜਾ ਹੈਗਾ ਅਗਲਿਆਂ ਨੇ ਬੰਦ ਕਰ ਦੇਣਾ, ਸੀਲ ਕਰ ਦੇਣਾ। ਇਹਦੇ ਕਰਕੇ ਇਕੱਲਾ ਆਪ ਨਹੀਂ ਬਚਣਾ, ਆਪਦਾ ਪਿੰਡ ਕੰਟਰੋਲ ਕਰੋ। ਪੁਲਿਸ ਆਉਂਦੀ ਹੈ, ਘਰਾਂ 'ਚ ਤੁਸੀਂ ਵੜ ਜਾਂਦੇ ਹੋ, ਬਾਅਦ ਦੇ ਵਿੱਚ ਬਾਹਰ ਨਿਕਲਾਉਂਦੇ ਹੋ, ਮੈਨੂੰ ਕੀ ਤੈਨੂੰ ਕੀ ਇਹ ਕਹਿ ਕੇ ਆਪਾਂ ਕੰਮ ਚਲਾਈ ਜਾਂਦੇ ਹਾਂ। ਤਾਂ ਇਹ ਮੇਰੀ ਗੱਲ ਧਿਆਨ ਨਾਲ ਸੁਣ ਲਓ, ਜੇਕਰ ਸਾਰਾ ਪਿੰਡ ਬਚਾਓਗੇ ਤਾਂ ਬਚੇ ਰਹੋਗੇ। ਇਸ ਕਰਕੇ ਪਿੰਡ ਲੈਵਲ 'ਤੇ ਕਮੇਟੀਆਂ ਬਣਾ ਕੇ ਲੋਕਾਂ ਨੂੰ ਘਰ ਘਰ ਬੰਦ ਕਰਨ ਦਾ ਇੰਤਜ਼ਾਮ ਕਰੋ। ਹੁਣ ਆਪਾਂ ਗੱਲ ਕਰਦੇ ਹਾਂ, ਇਹ ਦੇਖੋ ਜੀ, ਭਾਰਤ ਸਰਕਾਰ ਨੇ ਕਿਹਾ ਕਿ ਬੜਾ ਹੀ ਕੁਛ ਸੋਸ਼ਲ ਮੀਡੀਆ 'ਤੇ ਬੇਬੁਨਿਆਦ ਚੀਜ਼ਾਂ ਬਣਾ ਕੇ ਲੋਕ ਸਿੱਟੀ ਜਾਂਦੇ ਆ, ਅਤੇ ਜਿਹਦੇ ਕਰਕੇ ਜਿਹੜਾ ਹੈਗਾ ਫਾਲਤੂ ਦੀਆਂ ਚੀਜ਼ਾਂ ਲੋਕਾਂ 'ਚ ਫੈਲ ਰਹੀਆਂ। ਕਈ ਤਰੀਕੇ ਦੀਆਂ ਸੋਧ ਦੇ ਛਿੱਟਿਆਂ ਦੇ ਆਧਾਰ 'ਤੇ ਵਿਗਿਆਨ ਪ੍ਰਸਾਰ ਦੇ ਵਿੱਚ ਮਾਹਰ ਵਿਗਿਆਨੀ ਡਾਕਟਰ TV ਵੈਂਕਟੇਸ਼ਵਰਨ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ। ਸਭ ਤੋਂ ਪਹਿਲਾਂ ਤਾਂ ਉਹ ਕਹਿੰਦੇ ਕਿ ਇਹਦਾ ਸੰਕਰਮਣ ਜਿਹੜਾ ਹੈਗਾ ਕਿੱਥੇ ਹੁੰਦਾ। ਪਹਿਲਾਂ ਤਾਂ ਦੇਖੋ, ਇਹ ਜਿਹੜਾ ਅਸੀਂ ਕੋਰੋਨਾ ਕਹਿੰਦੇ ਹਾਂ, ਇਹਦਾ ਜਿਹੜਾ ਵਾਇਰਸ ਆ ਉਹਦਾ ਨਾਮ ਰੱਖਿਆ ਹੁਣ SARS-CoV-2। ਇਹ ਵਾਇਰਸ ਗਲੇ ਅਤੇ ਫੇਫੜਿਆਂ ਵਿੱਚ ਐਪੀਥੀਲੀਅਮ ਕੋਸ਼ਿਕਾਵਾਂ ਨੂੰ ਸੰਕਰਮਿਤ ਕਰਦਾ ਹੈ, ਗਲ ਅਤੇ ਫੇਫੜਿਆਂ ਦੇ ਵਿੱਚ। ਅਤੇ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਮਾਨਵ ਕੋਸ਼ਿਕਾਵਾਂ ਦੇ ਸੰਪਰਕ ਵਿੱਚ ਆਉਣ 'ਤੇ ਇਹ ਜਿਹੜਾ ACE2 ਰਿਸੈਪਟਰਸ ਦੇ ਨਾਲ ਜੁੜ ਜਾਂਦਾ ਹੈ। ਇਹ ਜਿਹੜਾ ਹੈਗਾ ਇਹ ਰਿਸੈਪਟਰ ਦੇ ਨਾਲ ਜੁੜ ਜਾਂਦਾ, ਜਿਹੜੇ ਕਿ ਗਲੇ ਅਤੇ ਫੇਫੜਿਆਂ ਦੇ ਵਿੱਚ ਪਾਏ ਜਾਂਦੇ ਹੈ। ਭਾਵੇਂ ਕਿ ਜਿਹੜੀ ਸਾਡੀ ਬਾਹਰੀ ਸਕਿੱਨ ਹੈ, ਚਮੜੀ, ਤੁਹਾਡੀ ਚਮੜੀ ਜਿਹੜਾ ਹੈਗਾ, ਜਿਵੇਂ ਕਹਿੰਦੇ ਨਾ ਕਿ ਬਾਂਹ ਬੂੰਹ ਨੰਗੀ ਨਹੀਂ ਰੱਖਣੀ, ਤਾਂ ਬਾਹਾਂ 'ਤੇ ਲੱਗ ਜੇ, ਲੱਤਾਂ 'ਤੇ ਲੱਗ ਜੇ, ਤਾਂ ਇਹ ਕੋਈ ਨੁਕਸਾਨ ਨਹੀਂ ਕਰਦਾ। ਇਹ ਨੁਕਸਾਨ ਉਦੋਂ ਕਰਦਾ ਜਦੋਂ ਇਹ ਤੁਹਾਡੇ ਅੰਦਰ ਜਾਂਦਾ। ਅਤੇ ਅੰਦਰ ਜਾਣ ਦੇ ਇਹਦੇ ਸਿਰਫ 3 ਹੀ ਤਰੀਕੇ ਹੈ। ਕਿਹੜੇ ਕਿਹੜੇ? ਇਹ ਵਾਇਰਸ ਨੱਕ, ਅੱਖ ਅਤੇ ਮੂੰਹ ਰਾਹੀਂ ਸਰੀਰ 'ਚ ਪ੍ਰਵੇਸ਼ ਕਰਦਾ ਹੈ। ਅਤੇ ਨੱਕ, ਅੱਖ ਅਤੇ ਮੂੰਹ ਰਾਹੀਂ ਕਿਵੇਂ ਜਾਊਗਾ? ਇੱਥੋਂ ਤੱਕ ਲੈ ਕੇ ਜਾਊਗਾ ਸਾਡਾ ਹੱਥ। ਤਾਂ ਇਸ ਕਰਕੇ ਹੱਥਾਂ ਨੂੰ ਦਿਨ 'ਚ ਜਿੰਨੀ ਵਾਰੀ ਵੱਧ ਤੋਂ ਵੱਧ ਹੋ ਸਕੇ 20 ਸੈਕਿੰਡ ਤੱਕ ਚੰਗੇ ਤਰੀਕੇ ਦੇ ਨਾਲ ਧੋਵੋ, ਤਾਂ ਕਿ ਇਹ ਜਿਹੜਾ ਹੱਥਾਂ ਨਾਲ ਲੱਗਿਆ ਵਾਇਰਸ ਉੱਪਰ ਨਾ ਪਹੁੰਚੇ। ਮੈਂ ਤਾਂ ਇੱਕ ਚੀਜ਼ ਕਹਿੰਦਾ ਯਾਰ, ਤੁਸੀਂ ਆਪਣੇ ਆਪ ਨੂੰ ਇੰਨੇ ਕੁ ਸਣਕੀ ਬਣਾ ਲਓ ਕਿ ਜਿੱਥੇ ਵੀ ਹੱਥ ਲੱਗਦਾ ਸੋਚੋ ਕਿ ਉੱਥੇ ਵਾਇਰਸ ਬੈਠਾ ਹੈ। ਤਾਂ ਖੁਰਾਕ ਕਿੰਨਾ ਹੋਣਾ ਚਾਹੀਦਾ, ਮੇਰੇ ਖਿਆਲ 'ਚ ਇਹਦੇ ਵਾਲੇ ਪਾਸੇ ਆਪਾਂ ਨੂੰ ਨਹੀਂ, ਇਹ ਇੱਕ ਸਾਇੰਟੀਫਿਕ ਹੈ, ਇਸ ਬਾਰੇ ਆਪਾਂ ਨੂੰ ਜਾਣ ਕੇ ਕੋਈ ਜ਼ਿਆਦਾ ਫਾਇਦਾ ਨਹੀਂ ਹੋਏਗਾ। ਮਿਆਦ, ਹਜੇ ਤੀਕ ਇਹ ਪੂਰਾ ਪਤਾ ਨਹੀਂ ਲੱਗਿਆ ਕਿ ਕੋਈ ਵਿਅਕਤੀ ਕਿੰਨੀ ਮਿਆਦ ਤੱਕ ਦੂਜਿਆਂ ਨੂੰ ਸੰਕਰਮਣ ਪਹੁੰਚਾ ਸਕਦਾ ਹੈ, ਇੱਕ ਵਿਅਕਤੀ ਕਿੰਨੀ ਦੇਰ ਤੱਕ ਦੂਜੇ ਬੰਦੇ ਨੂੰ ਫੈਲਾ ਸਕਦਾ ਹੈ। ਲੇਕਿਨ ਹੁਣ ਤੱਕ ਇਹ ਮੰਨਿਆ ਜਾ ਰਿਹਾ ਕਿ ਇਹ ਮਿਆਦ 14 ਦਿਨ ਦੀ ਹੋ ਸਕਦੀ ਹੈ, ਇੱਕ ਵਿਅਕਤੀ ਨੂੰ ਜੋ ਦੂਸਰੇ ਵਿਅਕਤੀ ਜਿਹੜਾ ਹੈਗਾ ਫੈਲਾਉਣ ਦਾ ਤਰੀਕਾ ਤੱਕ ਫੈਲਾਉਣ ਦੇ ਲਈ। ਇਸੇ ਕਰਕੇ ਇੱਕ ਵਿਅਕਤੀ ਨੂੰ 14 ਦਿਨ ਵਾਸਤੇ ਇੱਕ ਕਮਰੇ ਦੇ ਵਿੱਚ ਰੱਖਿਆ ਜਾਂਦਾ ਅਤੇ ਦੂਜੇ ਲੋਕਾਂ ਦੇ ਨਾਲ ਮਿਲਣ ਤੋਂ ਰੋਕਿਆ ਜਾਂਦਾ ਹੈ। ਅਤੇ ਜਿਹੜਾ ਲੋਕਡਾਊਨ ਕੀਤਾ ਗਿਆ ਇਹ ਵੀ ਇਸੇ ਕਰਕੇ ਕੀਤਾ ਗਿਆ। ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਕੋਈ ਵੀ ਵਿਅਕਤੀ ਜਿਹਦੇ ਵਿੱਚ ਇਹ ਵਾਇਰਸ ਆ ਗਿਆ, ਉਹਦੇ ਲੱਛਣ ਭਾਵੇਂ ਉਹ 'ਚ ਦਿਖਾਈ ਨਾ ਦੇਣ, ਪਰੰਤੂ ਉਹ ਬਿਮਾਰੀ ਫੈਲਾ ਸਕਦਾ ਹੈ। ਇਹੀ ਚੱਕਰ ਆ ਕਿ ਕਈ ਵੀਰ ਹੁਣ ਸੋਸ਼ਲ ਮੀਡੀਆ 'ਤੇ ਪੁੱਛਦੇ ਪਏ ਆ ਕਿ ਯਾਰ ਏਅਰਪੋਰਟ 'ਤੇ ਚੈਕਿੰਗ, ਜਾਂ ਜਦੋਂ ਉਹ ਏਅਰਪੋਰਟ 'ਤੇ ਉਤਰਿਆ ਉਦੋਂ ਤੋਂ ਉਹ 'ਚ ਵਾਇਰਸ ਦੇ ਲੱਛਣ ਹੈ ਹੀ ਨਹੀਂ ਸੀ। ਮਹਿਕਮਾ ਕੀ ਕਰਦਾ? ਜਦੋਂ ਉਹ ਘਰ ਪਹੁੰਚਿਆ ਤਾਂ ਉਸ ਤੋਂ ਵੀ ਹੋ ਸਕਦਾ ਕਿ 14 ਦਿਨਾਂ ਬਾਅਦ ਉਹ 'ਚ ਲੱਛਣ ਆਏ, ਪਰੰਤੂ ਲੱਛਣ ਆਉਣ ਤੋਂ ਪਹਿਲਾਂ ਜਦੋਂ ਤੁਹਾਨੂੰ ਉਹ ਸਹੀ ਅਤੇ ਸਵਸਥ ਲੱਗਦਾ ਸੀਗਾ, ਉਸ ਟਾਈਮ ਉਹ ਲੋਕਾਂ ਦੇ ਵਿੱਚ ਇਹ ਬਿਮਾਰੀ ਫੈਲਾ ਚੁੱਕਾ ਸੀਗਾ। ਤਾਂ ਕੌਣ ਵਿਅਕਤੀ ਸੰਕਰਮਿਤ ਕਰ ਸਕਦਾ? ਕੋਈ ਵੀ ਵਿਅਕਤੀ,
ਜਿਹਦੇ 'ਚ ਸਾਫ਼ ਲਿਖਿਆ ਨਾ ਇੱਥੇ, ਕੋਈ ਵੀ ਵਿਅਕਤੀ ਲੱਛਣ ਪ੍ਰਗਟ ਹੋਣ ਤੋਂ ਪਹਿਲਾਂ ਹੀ ਦੂਜਿਆਂ ਦੇ ਵਿੱਚ ਬਿਮਾਰੀ ਫੈਲਾ ਸਕਦਾ ਹੈ। ਖੰਘ ਜਾਂ ਛਿੱਕ ਆਉਣ 'ਤੇ ਸਾਡੇ ਮੂੰਹ ਅਤੇ ਨੱਕ ਨੂੰ ਢੱਕਣ ਨਾਲ ਸੰਕਰਮਣ ਘਟਦਾ ਹੈ, ਕਿਉਂਕਿ ਜਦੋਂ ਅਸੀਂ ਖੰਘਦੇ ਹਾਂ ਜਾਂ ਅਸੀਂ ਛਿੱਕਦੇ ਹਾਂ ਤਾਂ ਉਸ ਸਮੇਂ ਜਿਹੜਾ ਥੁੱਕ ਦੇ ਵਿੱਚ ਇਹ ਮੌਜੂਦ ਹੁੰਦਾ ਹੈ ਉਹ ਜਿਹੜਾ ਹੈਗਾ ਬਾਹਰ ਚਲਾ ਜਾਂਦਾ ਹੈ। ਅਤੇ ਅਸੀਂ ਕਿਵੇਂ ਸੰਕਰਮਿਤ ਕਰਦੇ ਹਾਂ, ਇਹਦੇ ਵਿੱਚ ਇਹਨਾਂ ਨੇ ਬੜਾ ਇਹ ਕਿਹਾ ਕਿ ਜਿਹੜਾ ਤਰਲ ਪਦਾਰਥ ਹੁੰਦਾ ਨਾ, ਤਾਂ ਉਹ ਤਰਲ ਪਦਾਰਥ ਜਿਹੜਾ ਸਾਡੇ ਮੂੰਹ 'ਚੋਂ ਥੁੱਕ ਨਿਕਲਦਾ ਜਾਂ ਸਿੱਧੀ ਜਿਹੀ ਗੱਲ ਹੈ ਕਿ ਉਸ ਥੁੱਕ ਦੇ ਨਾਲ ਹੀ ਫੈਲਦਾ ਹੈ। ਅਤੇ ਇੱਕ ਵਿਅਕਤੀ ਦੇ 6 ਫੁੱਟ ਤੱਕ ਇਹ ਜਾ ਕੇ ਜਿਹੜਾ ਹੈਗਾ ਫੈਲ ਸਕਦਾ ਹੈ। ਇਹਦੇ ਕਰਕੇ ਘੱਟੋ ਘੱਟ ਜਿਹੜਾ ਹੈਗਾ 1.5 ਤੋਂ 2 ਮੀਟਰ ਦੀ ਦੂਰੀ ਦੋ ਵਿਅਕਤੀਆਂ ਦੇ ਵਿੱਚ ਬਣਾ ਕੇ ਰੱਖੋ। ਇਹ ਹਾਂਗਕਾਂਗ ਦੇ ਵਿੱਚ ਹੋਏ ਅਧਿਐਨ ਤੋਂ ਪਤਾ ਲੱਗਦਾ ਹੈ ਕਿ ਜੇਕਰ ਇਹ ਦੂਰੀ ਬਣਾਈ ਜਾਂਦੀ ਹੈ ਤਾਂ 44% ਤੱਕ ਇਸ ਬਿਮਾਰੀ ਨੂੰ ਫੈਲਣ ਤੋਂ ਰੋਕਿਆ ਜਾਂਦਾ ਹੈ। ਤੁਹਾਡਾ ਫੋਨ, ਦਰਵਾਜ਼ੇ ਦੀ ਕੁੰਡੀ, ਦੂਜੀਆਂ ਸਤਾਂ ਵਾਇਰਸ ਦੇ ਇੱਕ ਜਗ੍ਹਾ ਤੋਂ ਫੈਲਣ ਦੇ ਤਾਂ ਸਰੋਤ ਹੋ ਸਕਦੀਆਂ। ਇਹਦੇ ਕਰਕੇ ਦਰਵਾਜ਼ੇ ਦੀ ਕੁੰਡੀ, ਲਿਫਟ ਦਾ ਬਟਨ, ਜਨਤਕ ਥਾਵਾਂ 'ਤੇ ਕਾਊਂਟਰ ਨੂੰ ਛੂਹਣ ਤੋਂ ਬਾਅਦ ਦੇ ਵਿੱਚ ਹੱਥਾਂ ਨੂੰ ਚੰਗੇ ਤਰੀਕੇ ਦੇ ਨਾਲ ਸਾਫ਼ ਕਰੋ, ਕਿਉਂਕਿ ਇਹਨਾਂ ਤੋਂ ਹੀ ਵਾਇਰਸ ਵੱਧ ਤੋਂ ਵੱਧ ਫੈਲ ਸਕਦਾ ਹੈ। ਅੱਛਾ, ਜਿਵੇਂ ਕਿ ਤੁਸੀਂ ਵੱਖ ਵੱਖ ਵੀਡੀਓ ਦੇਖਦੇ ਹੋ ਜਿਹ 'ਚ ਕਿਹਾ ਜਾਂਦਾ ਕਿ ਇਹ ਯਾਰ ਬਿਮਾਰੀ ਇੰਨੀ ਖਤਰਨਾਕ ਨਹੀਂ, ਇਹ 'ਚ ਮੌਤ ਦਰ ਬਹੁਤ ਘੱਟ ਹੈ। ਬਿਲਕੁਲ ਸਹੀ ਹੈ, ਇਹ 'ਚ ਮੌਤ ਦਰ ਘੱਟ ਹੈ, ਪਰੰਤੂ ਇਸ ਬਿਮਾਰੀ ਦੇ ਵਿੱਚ ਇੱਕੋ ਹੀ ਪੰਗਾ ਹੈ ਕਿ ਇਹ ਬਿਮਾਰੀ ਫੈਲਦੀ ਤੇਜ਼ੀ ਦੇ ਨਾਲ ਹੈ। ਜਦੋਂ ਤੇਜ਼ੀ ਦੇ ਨਾਲ ਫੈਲਦੀ ਹੈ ਨਾ, ਇਹ ਫੈਲਦੀ ਬਹੁਤ ਤੇਜ਼ੀ ਨਾਲ ਹੈ, ਤਾਂ ਉਸ ਸਮੇਂ ਹਸਪਤਾਲਾਂ ਦੇ ਉੱਤੇ ਪ੍ਰੈਸ਼ਰ ਪੈਂਦਾ, ਹਸਪਤਾਲ 'ਚ ਬੈੱਡ ਨਹੀਂ ਮਿਲਦੇ, ਹਸਪਤਾਲ 'ਚ ਵੈਂਟੀਲੇਟਰ ਨਹੀਂ ਮਿਲਦੇ, ਜਿਹਦੇ ਕਰਕੇ ਆ ਲੋਕਡਾਊਨ ਕੀਤਾ ਗਿਆ। ਇੱਕ ਵਿਅਕਤੀ ਦੂਸਰੇ ਵਿਅਕਤੀ ਨੂੰ ਫੈਲਾਉਣ ਦੀ ਜਿਹੜੀ ਦਰ ਹੈਗੀ ਹੈ, ਮਤਲਬ ਕਿ ਇੱਕ ਵਿਅਕਤੀ 2.2 ਤੋਂ ਲੈ ਕੇ 3.1 ਵਿਅਕਤੀਆਂ ਨੂੰ ਸੰਕਰਮਿਤ ਕਰ ਸਕਦਾ ਹੈ। ਇਸ ਕਰਕੇ ਇੱਕ ਦੂਸਰੇ ਦੇ ਵਿੱਚ ਦੂਰੀ ਬਣਾ ਕੇ ਰੱਖੋ ਤਾਂ ਕਿ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਨੂੰ ਨਾ ਫੈਲੇ। ਵਾਇਰਸ ਆਇਆ ਕਿੱਥੋਂ? ਹੁਣ ਤੱਕ ਤਾਂ ਇਹ ਕਿਹਾ ਜਾਂਦਾ ਕਿ ਚਮਗਿੱਦੜ ਦਾ ਸੂਪ ਪੀਣ ਤੋਂ ਹੋਇਆ ਹੈ, ਪਰੰਤੂ ਜਿਹੜੀ ਨਵੀਂ ਖੋਜ ਹੈਗੀ ਉਹ ਦੱਸਦੀ ਹੈ ਕਿ ਸੂਪ ਪੀਣ ਤੋਂ ਨਹੀਂ ਹੋਇਆ, ਕਿਉਂਕਿ ਜਦੋਂ ਵੀ ਕਿਸੇ ਖੁਰਾਕੀ ਭੋਜਨ ਨੂੰ ਉਬਾਲਿਆ ਜਾਂਦਾ ਜਾਂ ਪਕਾਇਆ ਜਾਂਦਾ ਤਾਂ ਵਾਇਰਸ ਨਸ਼ਟ ਹੋ ਜਾਂਦਾ ਹੈ। ਤਾਂ ਇਹਦੇ ਬਾਰੇ ਹਜੇ ਤੀਕ ਕਿਸੇ ਨੂੰ ਨਹੀਂ ਪਤਾ ਕਿ ਕਿਵੇਂ ਆਇਆ ਅਤੇ ਕਿੱਥੋਂ ਆਇਆ, ਜਿਹਦੇ ਉੱਪਰ ਕਿ ਹਜੇ ਤੀਕ ਖੋਜ ਚੱਲ ਰਹੀ ਹੈ। ਤਾਂ ਇਸ ਤੋਂ ਅਗਲਾ ਪੁਆਇੰਟ ਕਿਵੇਂ ਵਿਕਸਿਤ ਹੋਇਆ ਵਾਇਰਸ, ਇਹਦੇ ਬਾਰੇ ਮੈਂ ਗੱਲ ਨਹੀਂ ਕਰਾਂਗਾ। ਤਾਂ ਇਹਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈਗਾ ਉਹ ਇਹ ਦਸੰਬਰ ਦੇ ਵਿੱਚ ਆਇਆ, ਪਰੰਤੂ ਮਾਹਰਾਂ ਦਾ ਮੰਨਣਾ ਹੈਗਾ ਕਿ ਮੱਧ ਅਕਤੂਬਰ ਤੋਂ ਮੱਧ ਦਸੰਬਰ ਦੇ ਵਿੱਚ ਇਹਦੇ ਮਾਮਲੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਸੀਗੇ। ਇਸ ਤੋਂ ਅਗਾਂਹ ਅਗਲਾ ਇੰਗਲਿਸ਼ ਦੇ ਵਿੱਚ। ਹੁਣ ਆਮ ਤੌਰ 'ਤੇ ਕੁਐਸਚਨ ਪੁੱਛਿਆ ਜਾਂਦਾ, ਦੇਖੋ ਲੋਕਾਂ ਨੇ ਮੁਰਗੇ ਖਾਣੇ ਬੰਦ ਕਰਤੇ, ਆਂਡੇ ਖਾਣੇ ਬੰਦ ਕਰਤੇ, ਇਹ ਪੁੱਛਿਆ ਜਾਂਦਾ ਕਿ ਕੀ ਇਹ ਮੀਟ ਨਾਲ ਫੈਲਦਾ? ਤਾਂ ਦੇਖੋ ਸਾਫ਼ ਸਾਫ਼ ਹੈ ਕਿ ਮੀਟ ਅਤੇ ਆਂਡੇ ਤੋਂ ਇਹ ਬਿਮਾਰੀ ਨਹੀਂ ਫੈਲਦੀ। ਮੀਟ ਅਤੇ ਆਂਡੇ ਨੂੰ ਚੰਗੇ ਤਰੀਕੇ ਨਾਲ ਪਕਾ ਕੇ ਖਾਓ, ਆਪਦੇ ਘਰ ਮੀਟ ਬਣਾਓ, ਫਿਰ ਉਹਨੂੰ ਖਾਓ। ਹਾਂ, ਗੰਦੀਆਂ ਜਗ੍ਹਾ ਤੋਂ ਇਹ ਚੀਜ਼ਾਂ ਖਰੀਦੋਗੇ ਤਾਂ ਬਿਮਾਰੀ ਜ਼ਰੂਰ ਫੈਲੇਗੀ। ਇੱਕ ਇਹ ਪੁੱਛਿਆ ਜਾਂਦਾ ਕਿ ਕੀ ਇੱਕ ਵਿਅਕਤੀ ਨੂੰ ਜਦੋਂ ਇੱਕ ਵਾਰੀ ਵਾਇਰਸ ਦੇ ਨਾਂ ਦੀ ਬਿਮਾਰੀ ਹੋ ਜਾਂਦੀ ਹੈ, ਇਹ ਕੀ ਉਹ ਦੁਬਾਰਾ ਫਿਰ ਉਸਨੂੰ ਹੋ ਸਕਦੀ ਹੈ? ਤਾਂ ਇਹ ਦੇਖਿਆ ਗਿਆ ਕਿ ਜਿਵੇਂ ਮੀਜ਼ਲਸ ਬਿਮਾਰੀ ਹੈ, ਜੇ ਇੱਕ ਵਿਅਕਤੀ ਨੂੰ ਇੱਕ ਵਾਰੀ ਹੋ ਜਾਂਦੀ ਸਾਰੀ ਜ਼ਿੰਦਗੀ ਨਹੀਂ ਹੁੰਦੀ, ਕਿਉਂਕਿ ਉਹਦੇ ਸਰੀਰ ਦੇ ਵਿੱਚ ਉਸ ਬਿਮਾਰੀ ਨਾਲ ਲੜਨ ਦੀ ਸ਼ਕਤੀ ਆ ਜਾਂਦੀ ਹੈ। ਤਾਂ ਇਹਦੇ ਵਿੱਚ ਵੀ ਇਸੇ ਤਰੀਕੇ ਦਾ ਹੁੰਦਾ, ਪਰੰਤੂ ਇਹ ਨਹੀਂ ਪਤਾ ਹੋਈ ਸੀ ਕਿ ਉਹ ਐਂਟੀਬੋਡੀ ਮਹੀਨਾ ਉਸ ਸਰੀਰ ਦੇ ਵਿੱਚ ਕੰਮ ਕਰਨ ਕਿ 2 ਮਹੀਨੇ ਕਿ 3 ਮਹੀਨੇ। ਇਸ ਕਰਕੇ ਇਸ ਬਾਰੇ ਹਜੇ ਕੋਈ ਸਟੱਡੀ ਚੰਗੇ ਤਰੀਕੇ ਨਾਲ ਕਲੀਅਰ ਨਹੀਂ ਹੈਗਾ ਕਿ ਕੀ ਉਹਨੂੰ ਦੁਬਾਰਾ ਹੋਏਗਾ ਕਿ ਨਹੀਂ ਹੋਏਗਾ। ਤਾਂ ਇਹ ਖਤਰਨਾਕ ਕਿੰਨਾ ਕੁ ਹੈ? ਦੇਖੋ ਇਸ ਚੀਜ਼ ਨਾਲ ਤੁਹਾਨੂੰ ਹੌਸਲਾ ਮਿਲੇਗਾ, ਇਹ ਬਿਮਾਰੀ ਖਤਰਨਾਕ ਨਹੀਂ ਹੈਗੀ, ਖਤਰਨਾਕ ਹੈਗਾ ਇਹਦੀ ਫੈਲਣ ਦੀ ਦਰ ਕਿ ਫੈਲਦਾ ਬਹੁਤ ਬੰਦਿਆਂ ਨੂੰ ਹੈ। ਦੇਖੋ 81% ਵਿਅਕਤੀਆਂ ਨੂੰ ਹਸਪਤਾਲ ਜਾਣ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਕੇਵਲ ਅਤੇ ਕੇਵਲ ਥੋੜ੍ਹਾ ਜਿਹਾ ਜ਼ੁਕਾਮ ਅਤੇ ਬੁਖਾਰ ਹੀ ਹੁੰਦਾ ਹੈ। ਬਾਕੀ ਜਿਹੜੇ 20% ਵਿਅਕਤੀ ਹੈ ਉਹਨਾਂ ਨੂੰ ਹਸਪਤਾਲ ਜਾਣ ਦੀ ਲੋੜ ਪੈਂਦੀ ਹੈ, 19 ਤੋਂ 20% ਨੂੰ। ਉਹਦੇ ਵਿੱਚੋਂ ਵੀ ਕੇਵਲ 5% ਵਿਅਕਤੀਆਂ ਨੂੰ ਜਿਹੜਾ ਹੈਗਾ ਵੈਂਟੀਲੇਟਰ ਵਗੈਰਾ ਦੀ ਲੋੜ ਪੈਂਦੀ ਹੈ, ਕਿਉਂਕਿ ਬਿਮਾਰੀ ਤੇਜ਼ੀ ਦੇ ਨਾਲ ਫੈਲਦੀ ਹੈ। ਇਹਦੇ ਕਰਕੇ ਜਿਹੜਾ 5% ਵੈਂਟੀਲੇਟਰ ਦੀ ਲੋੜ ਪੈਂਦੀ ਹੈ, ਅਤੇ ਉੱਥੇ ਅਮਰੀਕਾ ਵੀ ਹੱਥ ਖੜ੍ਹੇ ਕਰ ਦਿੰਦਾ ਹੈ ਕਿ ਸਾਡੇ ਕੋਲ ਵੈਂਟੀਲੇਟਰ ਹੈ ਨਹੀਂ ਗੇ। ਇਹ ਨਿਊਯਾਰਕ ਦੇ ਵਿੱਚ ਇੱਕ ਵੈਂਟੀਲੇਟਰ 'ਤੇ 7-7 ਵਿਅਕਤੀ ਪਾਏ ਹੋਏ ਆ, ਉਹਨਾਂ ਨੇ ਸਿਸਟਮ ਇੱਕ ਔਰ ਅੱਗੇ ਇਹ ਲਗਾ ਕੇ ਸਾਡੀ DRDO ਨੇ ਵੀ ਬਣਾ ਦਿੱਤਾ ਕਿ ਇੱਕ ਵੈਂਟੀਲੇਟਰ ਤੋਂ ਅਸੀਂ 6-7-8 ਬੰਦਿਆਂ ਨੂੰ ਪਾ ਸਕਦੇ ਹਾਂ ਇੱਕੋ ਵੈਂਟੀਲੇਟਰ 'ਤੇ। ਉਹ ਸਿਸਟਮ ਭਾਰਤ ਦੇ ਵਿੱਚ ਵੀ ਡਿਵੈਲਪ ਹੋ ਚੁੱਕਾ DRDO ਵੱਲੋਂ।
ਤਾਂ ਇਸ ਤੋਂ ਅੱਗੇ ਇਹ ਪੁੱਛਿਆ ਜਾਂਦਾ ਹੈ ਕਿ ਇਹ ਜਿਹੜੀ ਜ਼ਿਆਦਾ ਕਿਹਨੂੰ ਹੁੰਦਾ। ਦੇਖੋ, ਪਹਿਲੀ ਗੱਲ ਤਾਂ ਸਾਡੇ ਹੈਲਥ ਵਰਕਰ ਹੈ ਜਿਹੜੇ ਵਿਚਾਰੇ ਮਿਹਨਤ ਕਰ ਰਹੇ ਆ, ਉਹਨਾਂ ਦੇ ਵਿੱਚ ਇਹ ਬਿਮਾਰੀ ਤੇਜ਼ੀ ਦੇ ਨਾਲ ਫੈਲਦੀ ਹੈ, ਉਹਨਾਂ ਨੂੰ ਆਪਦੀ ਕੇਅਰ ਕਰਨ ਦੀ ਲੋੜ ਹੈ। ਬਿਮਾਰੀ ਸਭ ਨੂੰ ਹੋ ਸਕਦੀ ਹੈ, ਸਿਰਫ ਫਰਕ ਇੰਨਾ ਕੁ ਹੈਗਾ ਕਿ ਜਿਹਦਾ ਇਮਿਊਨ ਸਿਸਟਮ ਮਜ਼ਬੂਤ ਹੈਗਾ ਉਹਦੇ ਉੱਤੇ ਲੱਛਣ ਘੱਟ ਆਉਣਗੇ, ਪਰੰਤੂ ਉਹ ਵਿਅਕਤੀ ਸਮਾਜ ਦੇ ਵਿੱਚ ਬਿਮਾਰੀ ਬਹੁਤ ਫੈਲਾਏਗਾ। ਤਾਂ ਉਹਦੇ ਜਿਹੜੇ ਘਰ ਬਜ਼ੁਰਗ ਹੈ ਉਹਨਾਂ ਨੂੰ ਬਿਮਾਰੀ ਫੈਲਾਏਗਾ, ਛੋਟੇ ਬੱਚਿਆਂ ਨੂੰ ਫੈਲਾਏਗਾ। ਤਾਂ 60 ਸਾਲ ਤੋਂ ਜਿਹੜੇ ਉੱਪਰ ਦੇ ਹੈਗੇ ਹੈ ਬਜ਼ੁਰਗ, ਉਹਨਾਂ ਦਾ ਅਤੇ ਬੱਚਿਆਂ ਦਾ ਖਾਸ ਤੌਰ 'ਤੇ ਧਿਆਨ ਰੱਖੋ, ਅਤੇ ਉਹਨਾਂ ਵਿਅਕਤੀਆਂ ਦਾ ਧਿਆਨ ਰੱਖੋ ਜਿਨ੍ਹਾਂ ਨੂੰ ਪਹਿਲਾਂ ਤੋਂ ਕੋਈ ਹੋਰ ਬਿਮਾਰੀ ਹੈਗੀ ਹੈ। ਬੰਦਾ ਮਰਦਾ ਕਿਉਂ ਹੈ ਇਸ ਬਿਮਾਰੀ ਦੇ ਨਾਲ, ਜਿਹੜੇ ਕੁਝ ਮਰਦੇ ਹੈਗੇ ਹੈ ਇਹਦੇ ਵਿੱਚ ਮੈਂ ਕੋਈ ਜ਼ਿਆਦਾ ਨਹੀਂ ਦੱਸਾਂਗਾ ਕਿਉਂਕਿ ਮੈਡੀਕਲ ਟਰਮ ਹੈ। ਤਾਂ ਇਹਦੇ ਵਿੱਚ ਮੇਨਲੀ ਇਹਨਾਂ ਨੇ ਕਿਹਾ ਕਿ ਸਾਹ ਲੈਣ ਦੇ ਵਿੱਚ ਦਿੱਕਤ ਅਤੇ ਉਹਦੇ ਫੇਫੜਿਆਂ ਦੇ ਵਿੱਚ ਪਾਣੀ ਭਰਨਾ ਅਤੇ ਹੋਰ ਕਿਡਨੀ ਫੇਲੀਅਰ ਅਤੇ ਹੋਰ ਚੀਜ਼ਾਂ ਹੈ, ਇਸ ਬਾਰੇ ਮੈਨੂੰ ਜ਼ਿਆਦਾ ਨਹੀਂ ਪਤਾ। ਸਭ ਤੋਂ ਵੱਡਾ ਕੁਐਸਚਨ ਕਿ ਅਖਬਾਰ ਦੇ ਨਾਲ ਬਿਮਾਰੀ ਫੈਲਦੀ ਹੈ। ਯਾਰ, ਅਸੀਂ ਤਾਂ ਥੈਲੀ ਵਾਲਾ ਦੁੱਧ ਲੈਂਦੇ ਹਾਂ ਕਿ ਉਹਦੇ ਨਾਲ ਬਿਮਾਰੀ ਫੈਲੂਗੀ, ਤਾਂ ਉਹਦੇ ਬਾਰੇ ਕੀ ਕਹਿੰਦੀ ਭਾਰਤ ਸਰਕਾਰ? ਇਹਨਾਂ ਨੇ ਕਿਹਾ ਹੈਗਾ ਕਿ ਪਲਾਸਟਿਕ ਅਤੇ ਸਟੈਨਲੈਸ ਸਟੀਲ ਦੇ ਉੱਤੇ 3 ਦਿਨ ਤੱਕ ਇਹ ਵਾਇਰਸ ਜਿਉਂਦਾ ਰਹਿੰਦਾ ਹੈ। ਅਤੇ ਜਿਹੜਾ ਨਿਊਜ਼ ਪੇਪਰ ਹੈ ਅਤੇ ਕੋਟਨ ਦਾ ਕੱਪੜਾ ਹੈ ਉਹਦੇ 'ਤੇ ਕੇਵਲ 5 ਮਿੰਟ ਤੱਕ ਜਿਉਂਦਾ ਰਹਿੰਦਾ ਹੈ। ਤਾਂ ਉਹ ਵੀ ਕਦੋਂ? ਜੇਕਰ ਵਿਨ ਦਾ ਵਾਇਰਸ ਲੋਡ ਵਾਸ 10,000 PFU ਇਹਦੀ ਇੱਕ ਇਕਾਈ ਹੈ। ਤਾਂ ਇਹਨਾਂ ਨੇ ਕਿਹਾ ਕਿ ਅਖਬਾਰ ਤੋਂ ਡਰਨ ਦੀ ਲੋੜ ਨਹੀਂ ਹੈਗੀ ਕਿਉਂਕਿ 5 ਮਿੰਟ ਤੱਕ ਉਹ 'ਤੇ ਜਿਉਂਦਾ ਰਹਿੰਦਾ ਹੈ। ਪਰੰਤੂ ਜਿਹੜਾ ਤੁਹਾਡਾ ਆਹ ਪਲਾਸਟਿਕ ਹੈਗਾ, ਤਾਂ ਦੁੱਧ ਦੀ ਜਿਹੜੀ ਥੈਲੀ ਲਿਆਉਂਦੇ ਹੋ ਉਹਨੂੰ ਪਹਿਲਾਂ ਚੰਗੇ ਤਰੀਕੇ ਦੇ ਨਾਲ ਜਿਹੜੇ ਉਹਦੇ ਪੈਕਟ ਨੂੰ ਧੋ ਲਿਆ ਜਾਵੇ ਤਾਂ ਕਿ ਉਹਦੇ ਤੋਂ ਵਾਇਰਸ ਜਿਹੜਾ ਹੈਗਾ ਦੂਰ ਹੋ ਜਾਏ, ਤਾਂ ਤੁਹਾਡੀ ਚਿੰਤਾ ਵੀ ਉਹ ਖਤਮ ਹੋ ਜਾਏ। ਕੀ ਹਵਾ ਨਾਲ ਫੈਲਦਾ ਵਾਇਰਸ? ਕਈ ਵੀਰ ਕਹੀ ਜਾਂਦੇ ਆ ਕਿ ਬਰਮੂਦਾ ਪਾ ਕੇ ਨਾ ਘੁੰਮੋ, ਪੂਰੀ ਬਾਂਹ ਦੀਆਂ ਸ਼ਰਟਾਂ ਪਾ ਕੇ ਰੱਖੋ ਕਿਉਂਕਿ ਇਹ ਹਵਾ ਰਾਹੀਂ ਫੈਲਦਾ ਹੈ। ਦੇਖੋ ਦੋਸਤੋ, ਉਹਦੇ 'ਚ ਪ੍ਰਚਾਰ ਗਲਤ ਕੀਤਾ ਜਾ ਰਿਹਾ ਹੈ ਕਿਉਂਕਿ ਹਵਾ ਨਾਲ ਜਦੋਂ ਤੁਸੀਂ ਛਿੱਕ ਮਾਰਦੇ ਹੋ ਤੁਹਾਡੀ ਡਰੋਪਲੇਟ ਹਵਾ 'ਚ ਰਹਿੰਦੀ ਹੈ। ਜਿਹੜੇ ਕਮਰੇ 'ਚ ਮਰੀਜ਼ ਸੀ ਉੱਥੇ ਹੈ, ਭੀੜ ਭਾੜ ਦੇ ਵਿੱਚ ਜਿੱਥੇ ਮਰੀਜ਼ ਨਾਲ ਤੁਸੀਂ ਖੜ੍ਹੇ ਹੋ ਤਾਂ ਉੱਥੇ ਤਾਂ ਵਾਇਰਸ ਹੋਵੇਗਾ। ਇਹ ਜਿੱਥੇ ਉਹਨੇ ਛਿੱਕ ਮਾਰੀ ਤਾਂ ਲਗਭਗ 2.5 ਘੰਟੇ ਉਹ ਉਸ ਹਵਾ ਦੇ ਵਿੱਚ ਮੌਜੂਦ ਰਹੂਗਾ, ਤਾਂ ਜਦੋਂ ਤੁਸੀਂ ਉੱਥੇ ਜਾਓਗੇ ਤਾਂ ਤੁਸੀਂ ਵੀ ਇਨਫੈਕਟ ਹੋ ਜਾਓਗੇ। ਇਸ ਲਈ ਤੁਹਾਨੂੰ ਕਿਹਾ ਕਿ ਉਸ ਵਿਅਕਤੀ ਤੋਂ ਘੱਟੋ ਘੱਟ 2 ਮੀਟਰ ਦੀ ਦੂਰੀ ਬਣਾ ਕੇ ਰੱਖੋ। ਅਤੇ ਹਵਾ ਦੇ ਵਿੱਚ ਇਹ ਨਹੀਂ ਹੈਗਾ ਕਿ ਪੂਰਾ ਚੱਲਿਆ ਅਤੇ ਇਹਨੇ ਚੱਕ ਕੇ 10-15 ਪਿੰਡਾਂ 'ਚ ਫੈਲ ਗਿਆ ਬਿਮਾਰੀ, ਇਸ ਤਰੀਕੇ ਦਾ ਨਹੀਂ ਹੁੰਦਾ। ਇਹ ਕੇਵਲ ਅਤੇ ਕੇਵਲ, ਮੈਂ ਇੱਕ UK ਦੀ ਸਟੱਡੀ ਪੜ੍ਹ ਰਿਹਾ ਅਤੇ 8 ਫੁੱਟ ਦੇ ਏਰੀਏ ਦੇ ਵਿੱਚ ਜਿੱਥੇ ਉਹਨੇ ਛਿੱਕ ਮਾਰੀ ਹੈ ਲਗਭਗ 2.5 ਘੰਟੇ ਤੱਕ ਉੱਥੇ ਜਿਉਂਦਾ ਰਹਿੰਦਾ ਹੈ। ਤਾਂ ਇਸ ਕਰਕੇ ਭੀੜ ਭਾੜ ਵਾਲੇ ਇਲਾਕਿਆਂ 'ਚ ਨਾ ਜਾਓ, ਜੇ ਜਾਣਾ ਤਾਂ ਆਪਣਾ ਮੂੰਹ ਕਵਰ ਕਰਕੇ ਜਾਓ, ਉਸ ਤੋਂ ਬਿਨਾਂ ਬਾਹਰ ਨਾ ਨਿਕਲੋ। ਤਾਂ ਇੱਕ ਚੀਜ਼ ਹੋਰ ਹੈ ਕਿ ਅਸੀਂ ਬੜੇ ਸ਼ੇਰ ਬਣਦੇ ਹਾਂ ਕਿ ਯਾਰ ਕੋਈ ਗੱਲ ਨਹੀਂ, ਗਰਮੀ ਆਉਣ ਵਾਲੀ ਹੈ, ਮੀਂਹ ਪੈਣ ਵਾਲੇ ਬਿਮਾਰੀ ਹਟ ਜੂਗੀ। ਤਾਂ ਭਾਰਤ ਸਰਕਾਰ ਕੀ ਕਹਿੰਦੀ ਹੈ? ਭਾਰਤ ਸਰਕਾਰ ਇਹ ਕਹਿੰਦੀ ਹੈ ਕਿ ਇਹੋ ਜਿਹਾ ਕੋਈ ਪੁਖਤਾ ਸਬੂਤ ਨਹੀਂ ਹੈਗਾ ਕਿ ਗਰਮੀ ਆਉਣ ਦੇ ਨਾਲ, 45 ਡਿਗਰੀ ਤਾਪਮਾਨ ਹੋਣ ਦੇ ਨਾਲ ਅਤੇ ਬਾਰਿਸ਼ਾਂ ਪੈਣ ਦੇ ਨਾਲ ਇਹ ਬਿਮਾਰੀ ਕੰਟਰੋਲ ਹੋ ਜੂਗੀ। ਇਸ ਕਰਕੇ ਦੋਸਤੋ, ਘਰਾਂ ਦੇ ਵਿੱਚ ਬੰਦ ਰਹੋ, ਬਾਹਰ ਨਾ ਜਾਓ। ਤਾਂ ਸਭ ਤੋਂ ਵੱਡਾ ਜਿਹੜਾ ਮੇਰਾ ਮਕਸਦ ਸੀਗਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ, ਉਹ ਇਹ ਸੀਗਾ, ਆਪਦਾ ਘਰ ਬੰਦ ਕਰਕੇ ਨਹੀਂ ਬਚ ਸਕਦੇ, ਪੂਰਾ ਪਿੰਡ ਬੰਦ ਕਰੋ, ਪੂਰਾ ਪਿੰਡ ਬੰਦ ਕਰੋ, ਸੱਥ ਦੇ ਵਿੱਚ ਬਹਿਣਾ ਬੰਦ ਕਰੋ। ਕਿਤੇ ਵੀ ਜਦੋਂ ਦਰਬਾਰ ਸਾਹਿਬ ਜਾਣ ਦੀ ਮਨਾਹੀ ਹੋ ਸਕਦੀ ਹੈ ਕਿ ਪਿੰਡ ਦੇ ਗੁਰਦੁਆਰਿਆਂ 'ਚ ਸਵੇਰੇ ਇਕੱਠ ਕਿਉਂ ਹੋ ਰਹੇ ਹੈ? ਇਸ ਨੂੰ ਧਰਮ ਨਾਲ ਨਾ ਜੋੜਨਾ, ਕਿਉਂਕਿ ਜਦੋਂ ਅਸੀਂ ਦਰਬਾਰ ਸਾਹਿਬ ਜਾਣ 'ਤੇ ਰੋਕ ਲੱਗੀ ਹੈ ਤਾਂ ਫਿਰ ਪਿੰਡ ਦੇ ਵਿੱਚ ਨਿਤਨੇਮ ਦਾ ਜੋ ਹੁੰਦਾ ਉੱਥੇ ਸਵੇਰੇ ਲੋਕ ਕਿਉਂ ਜਾਂਦੇ ਆ ਜਦੋਂ ਕਿ ਅਸੀਂ ਘਰ ਦੇ ਵਿੱਚ ਵੀ ਲਾਊਡ ਸਪੀਕਰ ਦੇ ਨਾਲ ਸੁਣ ਸਕਦੇ ਹਾਂ? ਤਾਸ਼ਾਂ ਕਿਉਂ ਖੇਡੀਆਂ ਜਾ ਰਹੀਆਂ? ਨੌਜਵਾਨ ਜਿਹੜਾ ਹੈਗਾ ਸ਼ਾਮ ਨੂੰ ਗੇਮ ਕਿਉਂ ਲਾ ਰਹੇ ਇਕੱਠੇ? ਉਹ ਚੀਜ਼ ਨੂੰ ਰੋਕਣਾ ਤੁਹਾਡਾ ਫਰਜ਼ ਹੈ। ਮੈਂ ਫਿਰ ਕਹਿੰਦਾ ਕਿ ਜੇ ਪਿੰਡ 'ਚੋਂ ਇੱਕ ਵੀ ਪੇਸ਼ੈਂਟ ਨਿਕਲਿਆ ਤਾਂ ਟੋਟਲ ਲੋਕਡਾਊਨ ਹੋ ਜਾਏਗਾ। ਇਸ ਕਰਕੇ ਆਪਦਾ ਘਰ ਬਚਾਉਣਾ ਹੀ ਇਕੱਲਾ ਜ਼ਰੂਰੀ ਨਹੀਂ, ਪੂਰੇ ਦਾ ਪੂਰਾ ਪਿੰਡ ਬਚਾਓ, ਫਾਲਤੂ ਬਾਹਰ ਨਾ ਭੇਜੋ। ਜਿਹੜੇ ਕੁਛ ਬੰਦੇ ਪਿੰਡ ਦੇ ਵਿੱਚ ਫਾਲਤੂ ਦੇ ਆ ਰਹੇ ਆ ਉਹਨਾਂ ਨੂੰ ਵੀ ਆਉਣ ਤੋਂ ਰੋਕਣਾ ਚਾਹੀਦਾ ਤਾਂ ਕਿ ਅਸੀਂ ਬਚ ਸਕੀਏ, ਅਸੀਂ ਆਪਣੀਆਂ ਫਸਲਾਂ ਟਾਈਮ ਸਿਰ ਵੱਢ ਸਕੀਏ, ਟਾਈਮ ਸਿਰ ਵੇਚ ਸਕੀਏ। ਇੱਕ ਚੀਜ਼ ਹੋਰ ਧਿਆਨ 'ਚ ਰੱਖ ਲਓ ਕਿ 14 ਅਪ੍ਰੈਲ ਤੱਕ ਦਾ ਲੋਕਡਾਊਨ ਹੈ। ਤਾਂ ਆਪਣੇ ਮੁੱਖ ਮੰਤਰੀ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਨੂੰ ਸੁਣੋ, ਉਹਨਾਂ ਨੇ ਕਿਹਾ ਕਿ ਹਜੇ ਤੱਕ 14 ਦਿਨ ਦਾ ਲੋਕਡਾਊਨ ਹੈ, ਜੇਕਰ ਸਥਿਤੀਆਂ ਖਰਾਬ ਹੁੰਦੀਆਂ ਤਾਂ ਲੋਕਡਾਊਨ ਵਧੂਗਾ। ਤਾਂ ਜਿੰਨਾ ਤੁਸੀਂ ਇਹਨੂੰ ਕੰਟਰੋਲ ਕਰ ਸਕੋਗੇ ਤਾਂ ਓਨਾ ਹੀ ਬਚਾਅ ਹੋਊਗਾ, ਜੇਕਰ ਇਸ ਤਰ੍ਹਾਂ ਮਰੀਜ਼ ਵੱਧਦੇ ਗਏ ਤਾਂ ਲੋਕਡਾਊਨ ਵੀ ਵੱਧਦਾ ਜਾਊਗਾ।
ਮੈਂ ਇੱਕ ਵੀਡੀਓ ਅਲੱਗ ਤੋਂ ਬਣਾਵਾਂਗਾ ਜਿਹੜੇ ਵੀਰ ਸੇਵਾ ਕਰ ਰਹੇ ਹੈ, ਲੋਕਾਂ ਨੂੰ ਘਰ ਘਰ ਜਾ ਕੇ ਖਾਣਾ ਦੇ ਰਹੇ ਹੈ, ਉਹ ਵੀ ਬਹੁਤ ਵੱਡੀਆਂ ਗਲਤੀਆਂ ਕਰ ਰਹੇ ਹੈ। ਤਾਂ ਉਹਨਾਂ ਦੀ ਗਲਤੀਆਂ ਜਿਹੜੀਆਂ ਹੈਗੀਆਂ ਕਈ ਵਿਅਕਤੀਆਂ ਨੂੰ ਮੌਤ ਦੇ ਮੂੰਹ 'ਚ ਲੈ ਕੇ ਜਾਣਗੀਆਂ। ਤਾਂ ਇਹਦੇ ਲਈ ਵੀ ਬਕਾਇਦਾ SOP ਜਿਹੜਾ ਹੈਗਾ ਜਾਰੀ ਹੋਈ ਹੈ, ਇਹਦੇ ਲਈ ਵੀ ਗਾਈਡਲਾਈਨ ਜਾਰੀ ਹੋਈਆਂ। ਤਾਂ ਉਹ ਵੀ ਮੈਂ ਤੁਹਾਨੂੰ ਜਿਹੜਾ ਹੈਗਾ ਤੱਥਾਂ ਦੇ ਆਧਾਰ 'ਤੇ ਦੁਬਾਰਾ ਤੋਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਕੁਛ ਚੀਜ਼ਾਂ ਤੁਹਾਨੂੰ ਗਲਤ ਲੱਗਣਗੀਆਂ, ਪਰੰਤੂ ਜਿਹੜਾ ਹੈਗਾ ਇਹਨਾਂ ਨੂੰ ਮੰਨਣਾ ਪਵੇਗਾ। ਧੰਨਵਾਦ ਦੋਸਤੋ।